हेलो हाय माय सेल्फ इज नवजोत सिंह डिस्ट्रिक्ट साडा पठानकोटा स्कूल में पढ़ना विली साडा सहारनपुर है स्कूल मेरा ग्रीनलैंड पब्लिक स्कूल ते मेरी जेरी हॉबीस है वो है मेरे डॉग्स रखना बै डॉग्स बर्ड्स रखना बात फुटबॉल खेलना है मेरी हॉबीस है एम मेरा रैप ही है रैप गवांगा रैप करांगा अपने जेडे मेरे स्कूल के प्रिंसिपल मैम है ज्योति ठाकुर तो उन्होंने स्टाफ जिन्हें भी है उन्होंने बहुत मदद उन्होंने मैं की है शो बच्चे सिलै फाइनल तक पहुँचा की तो जेडे मेरे होंगे सी स्कूल स्कूल च एनुअल फंक्शन ज हो गए एरा वगैरह मतलब कि दिवाली के जोड़े हो गए उन्होंने मैं मेरे फ्रेंड्स एप्रीशिएट करते कि तू रैप गा गा उन्होंने एप्रीशिएट किया तो टीचर्स भी मैं दसते तू रैप कर गा तो उस वे मैं बच्चे सारे सुनते सी इस करके मैं अपनी पहचान बनाई है स्कूल च हेलो एवरीबॉडी आई एम मनदीप कपूर फ्रॉम ग्रीनलैंड पब्लिक स्कूल and I'm an English teacher over here. I'm the coordinator of the school too. मुझे बड़ी खुशी है कि नवजोत जैसा बच्चा हमारे स्कूल में पढ़ता है. We are really proud of Navjot. He is very good in studies and in co-curricular activities. Especially उसको rap to music है उसमें काफ़ी interest है और इस बच्चे ने किस में कितना है दम में participate किया और काफ़ी सारे rounds क्लियर करके स्कूल का नाम जो है उस काफ़ी रोशन किया है वी आर रियली प्राउड ऑफ दिस बॉय एंड आई विश हिम बेस्ट इन हिज लाइफ आई एम डॉक्टर ज्योति ठाकुर प्रिंसिपल ऑफ ग्रीनलैंड पब्लिक स्कूल ये दीनानगर में है ग्रीनलैंड पब्लिक स्कूल और अभी इसको ज़्यादा टाइम नहीं हुआ इस स्कूल को सिर्फ दिस इज़ द फिफ्थ ईयर ऑफ माई स्कूल एंड बाई द ग्रेस ऑफ गॉड वी आर गेटिंग गुड रिस्पॉन्स और मेरे स्कूल में ये नवजोत बच्चा है नाइन्थ क्लास का बहुत ही अच्छा रैप करता है ये और हम लोग सुन के हैरान हो जाते हैं कि बिल्कुल ऐसा लगता है जैसे मूवी में हम सुन रहे हैं या किसी सॉन्ग में सुन रहे हैं हम तो बहुत ही पढ़ने में भी बहुत अच्छा है और सोबर बहुत है ये बच्चा तो हमें बहुत अच्छा लगता है कि इस तरह के बच्चे अलग अलग एक्टिविटीज़ में जो आते हैं बच्चे और इनमें जो टैलेंट है वो हम लोग मतलब हम चाहते हैं कि वो टैलेंट इनका निकल के बाहर आए और सबको पता चले इसीलिए इस बार जो एनुअल फंक्शन हुआ और हमारे एजुकेशन मिनिस्टर जो थे मैडम अरुणा चौधरी जी वो चीफ गेस्ट थे उन्होंने भी इनका रैप सुना और बहुत खुश हुए वो सुन के कि इतने इंटेलिजेंट और इतने इनमें बच्चों में टैलेंट है वो इस तरह के ग्रीनलैंड में बच्चे आ रहे हैं तो हम बहुत खुश हैं कि एक ऐसा बच्चा भी हमारे पास है जो इस फील्ड में भी है मैं स्पेशली थैंक्स करती हूँ वरुण बंसल जी का जिन्होंने ऐसा प्लेटफॉर्म बच्चों को दिया है जहाँ पर वो अपनी प्रतिभा को निखारते हैं वो बच्चे तो इसमें किसमें कितना है दम इसमें बच्चे ने काफ़ी राउंड्स क्लियर कर लिए हैं और आई होप कि ये और भी आगे तक बच्चा जाए और फिल्म इंडस्ट्री में भी जाए ये बच्चा और अच्छे अच्छे इसके सॉन्ग्स आए इसके रैप्स अच्छे अच्छे आए और हम लोग सुने और हमारे स्कूल का नाम भी ये बच्चा रोशन करे और किसमें कितना है दम बंसल जी का भी नाम ये रोशन करे My name is Nishant and I am classmate of Navjot. Navjot is my very good friend. He enjoy with us. He participated in Kisme Kitna Hai Dam competition. I wish him best of luck and wish to be finalist of the competition. Hi, my name is Harsh and I am best friend of Navjot. नवजोत मेरे साथ हमेशा मस्ती करता रहता है ये पढ़ाई में भी अच्छा है और जब भी पीरियड के बाद इसको ब्रेक मिलती है ये रैप भी करता रहता है ये मुझे भी रैप सिखाता है और सबको रैप सिखाता है और ये किसमें कितना दम में गया है और ये फाइनलिस्ट बना मैं तो ऑल द बेस्ट बोलता हूँ कि तुम फाइनलिस्ट जीतो और सबका नाम रोशन करो हमारा भी थैंक माय नेम इज तरुण और मैं कोई मेरा दोस्त हूँ इसे प्यार से बोए में भी कहते हैं ये बोए में सबसे बड़ा फैन है वैसे इसलिए सोच भी रखा कि बड़े होकर बोए में जैसे
मैं जैसे एक बड़ा रैपर बनेगा, जब जब भी टाइम मिलता है हम इसके सब पास चले जाते डेस्क के पास, तो ये मेरे ऐप्स सुनाता रहता है, एंटरटेन करता रहता है। थैंक यू। माई सेल्फ मनप्रीत एंड आई एम फ्रेंड ऑफ नवजोत। ही इज़ वेरी गुड पर्सन एंड ही ऑल्सो ए सिंगर। ये हमें बहुत ही रैप सुनाता है, जब भी कोई फ्री पीरियड होता है ये हमें डेस्क के पास ले जाता है और रैप सुनाता है। सो इसने किसमें कितना है दम उसमें पार्टिसिपेट किया है और हम इसे बेस्ट ऑफ लक कहते हैं। जी जी। ਬੋਹੀ ਮੈਂ ਸਾਨੂੰ 2011 ਵਿੱਚ ਸੁਣਿਆ ਅਤੇ ਮੈਂ ਮਤਲਬ ਕਿ ਬੋਹੀ ਮੈਂ ਸਰ ਰੈਪ ਗਾਉਂਦੇ ਸੀ। ਪਹਿਲਾਂ ਮੈਂ ਜਾਣ ਪੜਤਾਲ ਕੀਤੀ ਕਿ ਰੈਪ ਹੁੰਦਾ ਕੀ ਆ, ਨੈਟ ਤੋਂ ਦੇਖਿਆ ਸੀ ਰੈਪ ਬੋਹੀ ਮੈਂ ਸਰ ਗੋਡ ਪੰਜਾਬੀ ਹਿਪ ਹੋਪ ਦੇ ਫਾਦਰ ਬੋਹੀ ਮੈਂ ਸਰ ਹੀ ਆ ਰੈਪ ਦੇ। ਅਤੇ ਫਿਰ ਮੈਂ ਸੋਚਿਆ ਯਾਰ ਬੰਦਾ ਹੈ ਤਾਂ ਬਹੁਤ ਘੈਂਟ ਹੈ, ਫਾਦਰ ਹੈ ਉਹ ਰੈਪ ਦੇਸੀ ਰੈਪ ਦਾ ਫਾਦਰ ਹੈ, ਤਾਂ ਇਹਦੇ ਵੀ ਅਸੀਂ ਉਹ ਹੁੰਦੇ ਹਾਂ ਕੀ ਕਹਿੰਦੇ ਰੈਪ ਗਾਉਂਦੇ ਹਾਂ, ਫੈਨ ਹੀ ਅਸੀਂ ਇਹਦੇ। ਉਸ ਤੋਂ ਬਾਅਦ ਮੈਂ ਫੈਨ ਬਣ ਗਿਆ ਸੀ, ਫਿਰ ਮੈਂ ਰੈਪ ਗਾਉਣਾ ਸਟਾਰਟ ਕੀਤੇ ਲਿਖਣਾ, ਇੱਕ ਦੋ ਹੈ ਮੈਂ ਰੈਪ ਜਿਹੜੇ ਮੈਂ ਲਿਖੇ ਦੇ ਆ। ਮੈਂ ਸਰਦਾਰ ਚੰਨਣ ਸਿੰਘ, ਪਿੰਡ ਮੇਰਾ ਸਹਾਰਨਪੁਰ, ਡਿਸਟ੍ਰਿਕਟ ਪਠਾਨਕੋਟ ਹੈ ਜੀ, ਜ਼ਿਲ੍ਹਾ ਤਹਿਸੀਲ ਪਠਾਨਕੋਟ ਦਾ ਰਹਿਣ ਵਾਲਾ ਮੈਂ। ਮੇਰੇ ਬੇਟਾ ਨਵਜੋਤ ਸਿੰਘ ਹੈ ਜੀ, ਉਹਨੂੰ ਬਚਪਨ ਤੋਂ ਰੈਪ ਕਰਨ ਦਾ ਸ਼ੌਂਕ ਸੀ, ਥੋੜ੍ਹਾ ਥੋੜ੍ਹਾ ਘਰੇ ਕਰਦਾ ਰਿਹਾ ਅਤੇ ਕੁਝ ਟੀ ਵੀ 'ਤੇ ਸੁਣਨਾ, ਕੁਝ ਅੱਜ ਕੱਲ੍ਹ ਜੋ ਮੋਬਾਈਲ 'ਤੇ ਆ ਰਿਹਾ ਮੋਬਾਈਲ 'ਤੇ ਸੁਣਨਾ, ਅਤੇ ਮੋਬਾਈਲ ਤੋਂ ਟੀ ਵੀ ਤੋਂ ਸੁਣ ਸੁਣ ਕੇ ਉਹਨੂੰ ਇਹ ਸ਼ੌਂਕ ਜਾਗ ਗਿਆ ਅਤੇ ਉਹ ਮਤਲਬ ਸੰਗੀਤ ਨਾਲ ਸ਼ੁਰੂ ਤੋਂ ਲਗਾਅ ਉਹਦਾ ਅੱਛਾ ਸੀਗਾ। ਸ਼ੁਰੂ 'ਚ ਉਹ ਮਾਸਟਰ ਸਲੀਮ ਜੀ ਦੀਆਂ ਭੇਟਾਂ ਵਗੈਰਾ ਸੁਣਦਾ ਸੀ, ਉਸ ਤੋਂ ਬਾਅਦ ਫਿਰ ਉਹ ਰੈਪ ਵੱਲ ਨੂੰ ਰੁਝਾਨ ਹੋ ਗਿਆ ਅਤੇ ਉਹਨਾਂ ਦੇ ਜਿਹੜੇ ਉਹ ਗੁਰੂ ਜੀ ਨੂੰ ਫਾਲੋ ਕਰਦਾ ਉਹਨੂੰ ਬੋਹੀ ਮੀਆਂ ਜੀ ਨੂੰ, ਅਤੇ ਇਹ ਚੀਜ਼ਾਂ ਸਾਰੀਆਂ ਅੱਜ ਸਾਡੇ ਕੋਲ ਤੁਸੀਂ ਆਏ ਹੋ, ਇਹ ਚੀਜ਼ਾਂ ਇਸ ਕਰਕੇ ਦੇਖਣ ਨੂੰ ਮਿਲੀਆਂ ਕਿਉਂਕਿ ਸਲਿਊਟ ਹੈ ਵਰੁਣ ਬਾਂਸਲ ਜੀ ਨੂੰ ਜਿਨ੍ਹਾਂ ਨੇ ਇਹ ਪ੍ਰੋਗਰਾਮ ਇੱਕ ਸਟਾਰਟ ਕੀਤਾ, ਟੈਲੈਂਟ ਦਾ ਮਹਾਂਸੰਗਰਾਮ, ਜਿਹਦੇ ਵਿੱਚ ਬੱਚਿਆਂ ਨੂੰ ਇਹ ਚੀਜ਼ਾਂ ਕਰਨ ਦਾ ਟੈਲੈਂਟ ਦਿਖਾਉਣ ਦਾ ਮੌਕਾ ਮਿਲਿਆ। ਅਸੀਂ ਬਿਲਕੁਲ ਬਾਰਡਰ ਦੇ ਕੰਢੇ 'ਤੇ ਪਿੰਡ ਸਾਡਾ ਪੈਂਦਾ ਜੀ, ਅਤੇ ਸਾਡੇ ਤਾਂ ਬੱਚਿਆਂ ਨੂੰ ਜੇ ਘਰ ਕੋਲ ਦੋ ਜੀ ਪ੍ਰਾਹੁਣੇ ਆ ਜਾਂਦੇ ਤਾਂ ਬੋਲਣਾ ਵੀ ਸੰਗ ਕਰਦੇ ਸੀਗੇ, ਪਰ ਸਲਿਊਟ ਆ ਜੀ ਵਰੁਣ ਬਾਂਸਲ ਜੀ ਦੀ ਸੋਚ ਨੂੰ ਜਿਨ੍ਹਾਂ ਨੇ ਪ੍ਰੋਗਰਾਮ ਸਟਾਰਟ ਕੀਤਾ ਅਤੇ ਬੱਚਿਆਂ ਨੂੰ ਐਡਾ ਵਧੀਆ ਪਲੇਟਫਾਰਮ ਦਿੱਤਾ ਵੀ ਨਾਲ ਨਾਲ ਟੈਲੈਂਟ ਦੇ ਨਾਲ ਨਾਲ ਬੱਚਿਆਂ ਨੂੰ ਜਿਹੜੀ ਬਾਹਰ ਅੰਦਰ ਫਿਰਨ ਧੁੰਨ ਦੀ ਜਾਂ ਬੋਲਣ ਚੱਲਣ ਦੀ ਇਹ ਇਹਨਾਂ ਨੂੰ ਲਿਆਕਤ ਦਿੱਤੀ ਆ। ਕਦੇ ਬੱਚੇ ਸਾਡੇ ਇੱਕ ਦੋ ਜੀਆਂ ਅੱਗੇ ਵੀ ਬੋਲਣਾ ਸੰਗਦੇ ਸੀ, ਹੁਣ ਇਸ ਵੇਲੇ ਹਜ਼ਾਰਾਂ ਦੀ ਤਾਦਾਦ 'ਚ ਸਾਹਮਣੇ ਆਡੀਅੰਸ ਬੈਠੀ ਹੁੰਦੀ ਹੈ, ਉੱਥੇ ਪਰਫੋਰਮੈਂਸ ਦੇ ਰਹੇ ਨੇ। ਸੋ ਇਹ ਸਾਰੀਆਂ ਚੀਜ਼ਾਂ ਵਰੁਣ ਬਾਂਸਲ ਜੀ ਦੀ ਵਜ੍ਹਾ ਕਰਕੇ ਆ, ਉਹਨਾਂ ਨੇ ਸਟਾਰਟ ਕੀਤਾ ਅਤੇ ਬੱਚਿਆਂ ਨੂੰ ਪਰਖਿਆ। ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜੇ ਸਾਡਾ ਪਿੰਡ ਬਿਲਕੁਲ ਬਾਰਡਰ ਦੇ ਕੰਢੇ 'ਤੇ ਆ, ਬਹੁਤ ਪਛੜਿਆ ਇਲਾਕਾ ਸਾਡਾ ਪੰਜਾਬ ਦਾ, ਮੇਰੇ ਖਿਆਲ 'ਚ ਲਾਸਟ 'ਤੇ ਜਾ ਕੇ ਸਾਡੇ ਇਹ ਪਿੰਡ ਵੱਜਦੇ ਨੇ, ਅਤੇ ਉਹਨਾਂ ਨੇ ਇੱਕ ਇਹ ਪ੍ਰੋਗਰਾਮ ਜਿਹੜਾ ਸਟਾਰਟ ਕੀਤਾ ਬਾਂਸਲ ਜੀ ਨੇ, ਅਤੇ ਸਾਰੇ ਪੰਜਾਬ 'ਚ ਕਿ ਦੁਨੀਆਂ ਦੇ ਇਸ ਚੀਜ਼ ਨੂੰ ਜਿਹੜੇ ਲੈ ਕੇ ਗਏ ਨੇ, ਅਸੀਂ ਬੜੇ ਧੰਨਵਾਦੀ ਹਾਂ ਬਾਂਸਲ ਜੀ ਦੇ ਜਿਨ੍ਹਾਂ ਨੇ ਇਹ ਪ੍ਰੋਗਰਾਮ ਸਟਾਰਟ ਕੀਤਾ। ਅਤੇ ਉਸ ਤੋਂ ਬਾਅਦ 'ਚ ਫਿਰ ਸਕੂਲ ਬੱਚੇ ਸਾਡੇ ਦਿੰਦਰ ਗ੍ਰੀਨਲੈਂਡ ਪਬਲਿਕ ਸਕੂਲ 'ਚ ਪੜ੍ਹਦੇ ਹਨ ਨਵਜੋਤ ਸਿੰਘ ਜੀ, ਔਰ ਸਕੂਲ ਦੀ ਮੈਨੇਜਮੈਂਟ ਨੇ ਬਹੁਤ ਸਾਥ ਦਿੱਤਾ, ਮੈਡਮ ਪ੍ਰਿੰਸੀਪਲ ਜੀ ਨੇ ਬੜਾ ਐਪਰੀਸ਼ੀਏਟ ਕੀਤਾ ਬੱਚੇ ਨੂੰ, ਫਿਰ ਉਹਨਾਂ ਦੇ ਸਟਾਫ ਨੇ, ਅਤੇ ਉਹਨਾਂ ਦੀ ਵਜ੍ਹਾ ਕਰਕੇ ਅੱਜ ਮਤਲਬ ਸਟੇਜ 'ਤੇ ਮੁੰਡਾ ਪਹੁੰਚਿਆ ਅਤੇ ਸੈਮੀਫਾਈਨਲ ਤੱਕ ਰਾਊਂਡ ਮੁੰਡਾ ਖੇਡ ਗਿਆ। ਮਹਾਰਾਜ ਕਿਰਪਾ ਕਰਨ ਜਿਹੜੀ ਹੈ ਇਹਦਾ ਫਨੈਲੇ ਤੱਕ ਇਹਨਾਂ ਦਾ ਸਫ਼ਰ ਅੱਛਾ ਰਹੇ ਅਤੇ ਇਹ ਜਿਹੜਾ ਆਪਣੀ ਇਸ ਕਾਮਯਾਬੀ ਵੱਲ ਨੂੰ ਜਾਣ, ਅਤੇ ਬੱਚਿਆਂ ਨੂੰ ਜਿਹੜੀ ਆ ਇਹ ਜਿੰਨਾ ਵੀ ਚੀਜ਼ਾਂ ਨੇ ਇਹ ਚੀਜ਼ਾਂ ਸਾਰੀਆਂ ਬਾਂਸਲ ਸਾਹਿਬ ਨੇ ਬੱਚਿਆਂ 'ਚ ਦਿਖਾਇਆ ਟੈਲੈਂਟ ਜਿਹੜਾ, ਅਸੀਂ ਤਾਂ ਪਰਖ ਨਹੀਂ ਸਕਦੇ, ਇਹ ਉਹਨਾਂ ਦੀ ਇੱਕ ਪਾਰਖੂ ਨਜ਼ਰ ਹੈ ਜਿਨ੍ਹਾਂ ਨੇ ਇਸ ਚੀਜ਼ ਨੂੰ ਪਰਖਿਆ ਅਤੇ ਇਹਨਾਂ ਬੱਚਿਆਂ ਨੂੰ ਇਸ ਜਗ੍ਹਾ ਤੱਕ ਲਿਜਾ ਕੇ ਗਏ ਨੇ। ਮਹਾਰਾਜ ਉਹਨਾਂ ਦੀ ਲੰਬੀ ਉਮਰ ਕਰੇ, ਉਹਨਾਂ ਦੀ ਸੋਚ ਨੂੰ ਹੋਰ ਵਧਾਵੇ ਔਰ ਇਸ ਤਰ੍ਹਾਂ ਦੇ ਉਹ ਕੰਮ ਕਰਦੇ ਰਹਿਣ। ਮੇਰਾ ਬੇਟਾ ਨਵਜੋਤ ਸਿੰਘ ਸਕੂਲ ਵਿੱਚ ਪੜ੍ਹਾਈ ਬਹੁਤ ਹੀ ਵਧੀਆ ਕਰਦਾ ਅਤੇ ਸ਼ਰਾਰਤਾਂ ਘਰ ਵੀ ਬੜੀਆਂ ਹੀ ਕਰਦਾ, ਸਾਰੇ ਭੈਣ ਭਰਾਵਾਂ ਨੂੰ ਬੜਾ ਪਿਆਰ ਕਰਦਾ, ਆਪਣੀ ਮੰਮੀ ਡੈਡੀ ਨੂੰ ਵੀ। ਸ਼ੁਰੂ ਤੋਂ ਹੀ
ਸੰਗੀਤ 'ਚ ਬੜਾ ਹੀ ਉਹਨੂੰ ਧਿਆਨ ਸੀ। ਬਚਪਨ ਤੋਂ ਹੀ ਆਪਣੇ ਡੈਡੀ ਨੂੰ ਸੀਡੀਆਂ ਡੈਡੀ ਲਿਆਓ ਤੋਂ ਦੇਖਦੇ ਸੀ, ਅਤੇ ਅਸੀਂ ਕਹਿੰਦੇ ਸੀ ਬੇਟਾ ਪੜ੍ਹਾਈ ਵੱਲ ਜ਼ਿਆਦਾ ਕਰ, ਪਰ ਉਹ ਸੰਗੀਤ ਵੱਲ ਵੀ ਜ਼ਿਆਦਾ ਅਤੇ ਪੜ੍ਹਾਈ ਵੱਲ ਵੀ ਜ਼ਿਆਦਾ। ਹਾਂਜੀ, ਰੈਪ ਹੀ ਸ਼ੁਰੂ ਤੋਂ ਕੀਤਾ। ਸਕੂਲ 'ਚ ਵੀ ਹੁੰਦਾ ਉਹ ਫੰਕਸ਼ਨ ਤੋਂ ਰੈਪ ਹੀ ਸਾਰੇ ਉਹਨਾਂ ਕੋਲ ਸੁਣਦੇ ਆ, ਸੁਣਾਉਂਦਾ ਮੇਰਾ ਬੇਟਾ, ਬਹੁਤ ਹੀ ਅੱਛਾ। ਘਰ ਵਿੱਚ ਵੀ ਬਹੁਤ ਸਵੇਰੇ ਸ਼ਾਮੀ ਕਰਦਾ ਰੈਪ, ਹਰ ਪਲ ਕਰਦਾ ਰਹਿੰਦਾ। ਪੜ੍ਹਾਈ ਵੀ, ਭਗਤੀ ਭਾਵਨਾ ਵੀ ਬੜੀ ਆ ਉਹਦੇ ਵਿੱਚ, ਚੰਗਾ ਹੈ ਦਿਲ ਦਾ। ਸ਼ਰਾਰਤਾਂ ਵੀ ਕਰਦਾ ਉਹ, ਤਾਂ ਗਲੀ ਮੁਹੱਲੇ 'ਚ ਵੀ ਸ਼ਰਾਰਤਾਂ ਕਰਦਾ, ਸਾਰਿਆਂ ਨੂੰ ਹੀ ਰੈਪ ਹੀ ਸੁਣਾਉਂਦਾ। ਸਾਰੇ ਕਹਿੰਦੇ ਕੀ ਕਰਦਾ ਹੈ ਤੂੰ। ਹਾਂਜੀ, ਮੇਰਾ ਬੇਟਾ ਬੜਾ ਚੰਗਾ। ਮੈਂ ਅਸ਼ੋਕ ਕੁਮਾਰ, ਨਵਜੋਤ ਜੀ ਦਾ ਚਾਚਾ, ਅਤੇ ਨਵਜੋਤ ਸਾਡਾ ਬੜਾ ਪਿਆਰਾ ਬੱਚਾ, ਅਤੇ ਰੈਪ ਕਰਦਾ ਸ਼ੁਰੂ ਤੋਂ, ਮਤਲਬ ਬਚਪਨ ਤੋਂ ਉਹਨਾਂ ਨੂੰ ਬਹੁਤ ਸ਼ੌਂਕ ਹੈ ਰੈਪ ਕਰਨ ਦਾ। ਸਾਡੇ ਘਰ ਵੀ ਆ ਕੇ ਅਤੇ ਮਾਈਕ ਜਿਹਾ ਬਣਾ ਕੇ ਪੇਸਟ ਦਾ, ਅਤੇ ਉਹਦੇ ਨਾਲ ਗਾਉਂਦਾ ਸੀ। ਅਸੀਂ ਤਾਂ ਐਵੇਂ ਹੀ ਕਹਿੰਦੇ ਕਿ ਕੀ ਕਰਦਾ, ਸਾਨੂੰ ਤਾਂ ਕੋਈ ਸਮਝ ਨਹੀਂ ਆਉਂਦੀ, ਅਤੇ ਇਹਨਾਂ ਨਾਲ ਆਪਣੀ ਰੈਪ ਗਾਉਣੀ, ਅਤੇ ਸਾਨੂੰ ਫਿਰ ਬਾਅਦ ਆਸਤੇ ਆਸਤੇ ਬਹੁਤ ਚੰਗਾ ਲੱਗਣ ਲੱਗ ਪਿਆ, ਅਤੇ ਬਹੁਤ ਵਧੀਆ ਰੈਪ ਕਰਦਾ, ਸਭ ਕੁਝ ਸਹੀ ਕਰਦਾ, ਬਹੁਤ ਹੀ ਵਧੀਆ ਗਾਉਂਦਾ। ਅਤੇ ਅਸੀਂ ਕਿਸਮੇ ਕਿਤਰਾਂ ਦਾ ਉਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਬੱਚੇ ਦੇ ਟੈਲੈਂਟ ਨੂੰ ਪਹਿਚਾਣਿਆ, ਅਤੇ ਬਹੁਤ ਵਧੀਆ ਗੱਲ ਹੈ, ਸਾਡਾ ਬੱਚਾ ਅੱਗੇ ਜਾ ਰਿਹਾ, ਸਾਨੂੰ ਖੁਸ਼ੀ ਆ। ਮੈਂ ਨਵਜੋਤ ਸਿੰਘ ਦੀ ਮਾਸੀ ਅਤੇ ਚਾਚੀ ਵੀ ਹਾਂ, ਅਤੇ ਨਵਜੋਤ ਸਿੰਘ ਜੀ ਸਾਡਾ ਲਾਡਲਾ ਬੇਟਾ ਆ, ਅਤੇ ਉਹਨੂੰ ਬਚਪਨ ਤੋਂ ਰੈਪਿੰਗ ਕਰਨ ਦਾ ਬੜਾ ਸ਼ੌਂਕ ਸੀ। ਤੋ ਸ਼ੁਰੂ ਸ਼ੁਰੂ 'ਚ ਤਾਂ ਗਾਉਂਦਾ ਸੀ, ਅਤੇ ਸਾਨੂੰ ਕੁਛ ਸਮਝ ਨਹੀਂ ਆਉਂਦੀ, ਤਾਂ ਅਸੀਂ ਜੋਤ ਸਿੰਘ ਨੂੰ ਝਿੜਕਾਂ ਦਿੰਦੇ ਰਹਿੰਦੇ ਸੀ ਕਿ ਤੂੰ ਕੀ ਗਾਉਂਦਾ ਰਹਿੰਦਾ, ਸਾਨੂੰ ਤਾਂ ਕੁਛ ਸਮਝ ਨਹੀਂ ਆਉਂਦੀ। ਅਤੇ ਉਹਨੇ ਉੱਧਰ ਘਰ ਜਾ ਕੇ ਡਰੈਸਿੰਗ ਟੇਬਲ ਦੇ ਅੱਗੇ ਖੜ੍ਹੇ ਹੋ ਕੇ ਪੇਸਟ ਦੀ ਮੈਕ ਬਣਾ ਕੇ ਅਤੇ ਉਹ ਉੱਚੀ ਉੱਚੀ ਗਾਉਂਦੇ ਰਹਿਣਾ, ਅਤੇ ਹੌਲੀ ਹੌਲੀ ਮਾਤਾ ਰਾਣੀ ਨੇ ਉਹਨੂੰ ਹੁਨਰ ਬਖਸ਼ਿਆ। ਅਤੇ ਅਸੀਂ ਉਮੀਦ ਕਰਨੇ ਹਾਂ ਕਿ ਉਹ ਆਪਣੀ ਮੰਜ਼ਿਲ ਤੱਕ ਪੁੱਜੇ। ਹੈਲੋ, ਮੇਰਾ ਨਾਮ ਯਸ਼ਦੀਪ ਹੈ, ਮੈਂ 9th ਕਲਾਸ ਵਿੱਚ ਪੜ੍ਹਦੀ ਹਾਂ, ਅਤੇ ਨਵਜੋਤ ਸਿੰਘ ਮੇਰਾ ਬ੍ਰਦਰ ਹੈ। ਮੇਰੇ ਬ੍ਰਦਰ ਨੂੰ ਸ਼ੁਰੂ ਤੋਂ ਹੀ ਰੈਪਿੰਗ ਕਰਨ ਦਾ ਬਹੁਤ ਸ਼ੌਂਕ ਸੀ। ਕਈ ਵਾਰ ਜਦੋਂ ਸਟਾਰਟਿੰਗ 'ਚ ਰੈਪਿੰਗ ਕਰਨ ਲੱਗਿਆ, ਤਾਂ ਕਈ ਵਾਰ ਆਪਾਂ ਵੀ ਸੋਚਦੇ ਕਿ ਇਹ ਕੀ ਕਰਦਾ, ਕਿਉਂਕਿ ਸਾਨੂੰ ਰੈਪ ਬਾਰੇ ਕੁਛ ਪਤਾ ਨਹੀਂ ਸੀ, ਪਰ ਹੌਲੀ ਹੌਲੀ ਸਾਨੂੰ ਪਤਾ ਲੱਗ ਗਿਆ। ਕਲਾਸਮੇਟਸ ਵੀ ਇਹਨੂੰ ਬਹੁਤ ਐਪਰੀਸ਼ੀਏਟ ਕਰਦੇ ਨੇ, ਟੀਚਰਸ ਤੱਕ ਵੀ ਇਹਨੂੰ ਬਹੁਤ ਐਪਰੀਸ਼ੀਏਟ ਕਰਦੇ ਨੇ, ਅਤੇ ਕਲਾਸ ਵਿੱਚ ਵੀ ਰੈਪ ਕਰਦਾ, ਸਾਡੇ ਪੂਰੇ ਸਕੂਲ ਨੂੰ ਪਤਾ ਕਿ ਨਵਜੋਤ ਰੈਪ ਕਰਦਾ। ਮੇਰਾ ਬ੍ਰਦਰ ਮੇਰੇ ਨਾਲ ਲੜਾਈ ਝਗੜਾ ਵੀ ਬਹੁਤ ਕਰਦਾ, ਮੈਨੂੰ ਮਾਰਦਾ ਵੀ ਹੈ, ਅਤੇ ਕਈ ਵਾਰ ਰੈਪਿੰਗ ਕਰਦਾ, ਹਰ ਟਾਈਮ ਸਾਨੂੰ ਟੀ ਵੀ ਵੀ ਨਹੀਂ ਦੇਖਣ ਦਿੰਦਾ, ਟੀ ਵੀ ਦਾ ਅਸੀਂ ਕੁਛ ਦੇਖ ਰਹੇ ਹੋਈਏ ਤਾਂ ਸਾਡੇ ਤੋਂ ਰਿਮੋਟ ਖੋਹ ਲੈਂਦਾ, ਅਤੇ ਸਾਨੂੰ ਰੈਪ ਲਗਾ ਦਿੰਦਾ। ਅਸੀਂ ਕਈ ਵਾਰ ਡਿਸਟਰਬ ਵੀ ਬਹੁਤ ਹੁੰਦੇ ਹਾਂ, ਪੜ੍ਹਾਈ ਵੀ ਕਰਨੀ ਹੁੰਦੀ ਹੈ, ਅਤੇ ਰੈਪ ਲਾ ਲੈਂਦਾ, ਅਤੇ ਫਿਰ ਕਈ ਵਾਰ ਪੜ੍ਹਾਈ ਦੇ ਵਿੱਚ ਡਿਸਟਰਬੈਂਸ ਹੁੰਦੀ ਹੈ, ਪਰ ਫਿਰ ਵੀ ਮੈਂ ਆਪਣੇ ਭਰਾ ਨਾਲ ਬਹੁਤ ਪਿਆਰ ਕਰਦੀ ਹਾਂ, ਅਤੇ ਮੈਂ ਇਹੀ ਚਾਹਵਾਂਗੀ ਵੀ ਗ੍ਰੈਂਡ ਫਿਨਾਲੇ ਤੱਕ ਪਹੁੰਚ ਚੁੱਕਿਆ ਮੇਰਾ ਭਰਾ ਕਿਸਮੇ ਕਿੰਨਾ ਦਮ ਸ਼ੋਅ ਦੇ, ਅਤੇ ਮੈਂ ਇਹੀ ਚਾਹਵਾਂਗੀ ਵੀ ਗ੍ਰੈਂਡ ਫਿਨਾਲੇ ਜਿੱਤ ਕੇ ਆਏ। ਜਿਹੜੇ ਮੈਂ ਆਪਣੇ 2-3 ਲਾਈਨਾਂ ਲਿਖਦੀਆਂ ਬੋਹੀਮੀਆਂ ਸਰਦੇ ਰੈਪ ਦੀ, ਉਹ ਮੈਂ ਤੁਹਾਨੂੰ ਕਰਨਾ ਚਾਹੁੰਦਾ ਅੱਗੇ ਪੇਸ਼। ਯੇ, ਇੱਕ ਵਾਰੀ ਫਿਰ ਹੋ ਗਈ ਭਾਜੀ ਦੀ ਜਿੱਤ, ਵੈਰੀਆਂ ਦੀ ਹੋ ਗਈ ਮੌਤ, ਉੱਚ ਨਿਕਲੀ ਹੈ ਚਿੰਗ ਜਿਹੜੇ ਕਰੇ ਦੇ ਸਵੇਟ, ਕਾਫੀ ਚਿਰ ਤੋਂ ਭਾਜੀ ਉਹਨਾਂ ਦੀ ਵੀ ਆਖਿਰ ਮੁੱਕ ਗਈ ਉਡੀਕ ਸਿੱਖ ਸਿੱਖ ਰੈਪਰ ਬੋਲਦੇ ਦਰੂਬ ਨੂੰ, ਅੱਜ ਕੱਲ੍ਹ ਜ਼ਮਾਨਾ ਚਾਲੀ ਹੋ ਗਿਆ, ਪਰ ਬੋਹੀਮੀਆਂ ਨੇ ਰਾਜ ਸ਼ਿਤਾਬ ਕੀਤਾ ਤੇ ਕਰੂਗਾ, ਜਿਹੜਾ ਵਿੱਚ ਆਇਆ ਫਿਰ ਉਹ ਗਿਆ ਗੱਲ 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 ਵਿੱਚ, ਕਰਾਂ ਗੱਲ ਦੇਸੀ ਪੋਪ ਦੀ, ਦੇਸੀ ਪੋਪ ਬਿਨਾਂ ਬੋਹੀਮੀਆਂ ਤੋਂ ਕੀ ਸੀ, ਬੋਹੀਮੀਆਂ ਨੇ ਆਜ਼ਾਦ ਕਰਿਆ ਦੇਸੀ ਪੋਪ, ਸ਼ਾਇਦ ਭੁੱਲ ਗਏ ਹੋ ਤੁਸੀਂ, ਪਹਿਲਾਂ ਵੱਖ ਵੱਖ ਕਰਦੇ ਸੀ ਹਰ ਇੱਕ ਰੈਪਰ, ਐਲਬਮ ਤੋਂ ਬਾਹਰ ਸਾਰੇ ਛੁੱਪ ਜੇ ਗਏ ਨੇ ਬੋਹੀਮੀਆਂ ਦੀ ਪਿੱਠ ਪਿੱਛੇ, ਬੋਲਦੇ ਬਥੇਰੇ ਉਹਨਾਂ ਸਾਹਮਣੇ, ਸਾਰੇ ਮੁੱਕ ਜੇ ਗਏ ਐਵੇਂ ਫੁੱਕ ਫੁੱਕ ਜੇ ਗਏ ਐਵੇਂ ਜਿਵੇਂ ਫੁੱਕਦੀ ਆ ਵੀ, ਰੁਕ ਜੇ ਗਏ ਐਵੇਂ ਜਿਵੇਂ ਰੁਕਦੇ ਆ ਵੀ, ਜਿਵੇਂ ਬੂਤੇ ਇਹਦੇ ਪੱਤੇ ਸਾਰੇ ਚੁੱਕਦੇ ਨੇ, ਸ਼ਾਇਦ ਉਹਨਾਂ ਦੇ ਵਿਆਰੀ ਹੁਣ ਮੁੱਕ ਗਏ ਨੇ, ਉਹਨਾਂ ਪਿੱਛੇ ਮੱਲਣ ਨੂੰ ਤਿਆਰ, ਮਰਨ ਨੂੰ ਤਿਆਰ, ਕਰਨ ਨੂੰ ਤਿਆਰ, ਕੁਝ ਵੀ, ਬੋਹੀਮੀਆਂ ਆਲਵੇਜ਼ ਨੰਬਰ 1, ਪਹਿਲਾਂ ਵੀ ਕਿਹਾ ਸੀ ਤੇ ਕਹਿੰਦਾ ਹੁਣ ਵੀ। ਪਰ ਹੈਲੋ, ਮਾਈ ਨੇਮ ਇਜ਼ ਹਰਦੀਪ, ਅਤੇ ਮੈਂ ਨਵਜੋਤ ਸਿੰਘ ਦਾ ਛੋਟਾ ਬ੍ਰਦਰ ਹਾਂ, ਅਤੇ ਇਹ ਸਾਨੂੰ ਘਰ ਵਿੱਚ ਵੀ ਬਹੁਤ ਜ਼ਿਆਦਾ ਤੰਗ ਕਰਦਾ ਹੈ, ਜਦ ਵੀ ਅਸੀਂ ਕਦੀ ਟੀ ਵੀ ਲਾਉਂਦੇ ਹਾਂ ਅਤੇ ਇਹ ਸਾਡਾ ਟੀ ਵੀ ਬੰਦ ਕਰਕੇ ਆਪਣੇ ਰੈਪ ਦੀ ਸਟਾਰਟ ਕਰ ਦਿੰਦਾ ਹੈ, ਅਤੇ ਸਾਨੂੰ ਬਹੁਤ ਡਿਸਟਰਬੈਂਸ ਹੁੰਦੀ ਹੈ, ਪੜ੍ਹਾਈ ਵਿੱਚ ਵੀ ਬਹੁਤ ਜ਼ਿਆਦਾ ਡਿਸਟਰਬੈਂਸ ਹੁੰਦੀ ਆ, ਕਦੀ ਕਦੀ ਇਹ ਘਰ ਵਿੱਚ ਵੀ ਸਾਨੂੰ ਬਹੁਤ ਜ਼ਿਆਦਾ ਪੜ੍ਹਨ, ਜਦ ਅਸੀਂ ਪੜ੍ਹਦੇ ਹਾਂ
ਅਤੇ ਸਾਨੂੰ ਇਹ ਰੈਪ ਸੁਣਾ ਕੇ ਬਹੁਤ ਜ਼ਿਆਦਾ ਡਿਸਟਰਬ ਕਰਦਾ ਹੈ ਸਾਰੇ। ਪਰ ਜਦ ਇਸਨੇ ਸਟਾਰਟ ਕੀਤਾ ਸੀ ਰੈਪ ਤਾਂ ਅਸੀਂ ਸੋਚਦੇ ਸੀ ਵੀ ਸਾਨੂੰ ਕੁਛ ਜਾਣਕਾਰੀ ਨਹੀਂ ਸੀ ਰੈਪ ਦੇ ਬਾਰੇ 'ਚ, ਪਰ ਸਾਨੂੰ ਅਸੀਂ ਸੋਚਦੇ ਸੀ ਕੀ ਕਰਦਾ ਰਹਿੰਦਾ ਹੈ। ਅਤੇ ਫਿਰ ਸਾਡੇ ਸਕੂਲ ਗ੍ਰੀਨਲੈਂਡ ਪਬਲਿਕ ਸਕੂਲ ਵਿੱਚ ਇੱਕ ਕਿਸਮੇ ਕਿਤਨਾ ਦਮ ਦੀ ਆਡੀਸ਼ਨ ਹੋਏ ਤਾਂ ਇਸਨੇ ਰੈਪ ਵਿੱਚ ਪਾਰਟੀਸਪੇਟ ਕੀਤਾ ਅਤੇ ਇਹ ਸੈਮੀਫਾਈਨਲ ਵੀ ਕਲੀਅਰ ਕਰਕੇ ਗ੍ਰੈਂਡ ਫਿਨਾਲੇ ਵਿੱਚ ਪਹੁੰਚ ਗਿਆ ਹੈ। ਅਤੇ ਮੈਂ ਇਹੀ ਵਿਸ਼ ਕਰਾਂਗਾ ਵੀ ਇਹ ਗ੍ਰੈਂਡ ਫਿਨਾਲੇ ਜਿੱਤੇ ਅਤੇ ਸਾਡੇ ਘਰ ਦਾ ਨਾਮ ਰੋਸ਼ਨ ਕਰੇ। ਮੇਰਾ ਨਾਮ ਹਰਸ਼ਾ ਅਤੇ ਮੈਂ ਨਵਜੋਤ ਸਿੰਘ ਦਾ ਫਰੈਂਡ ਹਾਂ। ਨਵਜੋਤ ਸਿੰਘ ਮੇਰਾ ਫਰੈਂਡ ਹੀ ਨਹੀਂ ਬਲਕਿ ਮੇਰਾ ਭਰਾ ਵਰਗਾ ਹੈ। ਉਹਨੂੰ ਸਿਰਫ 1 ਸਾਲ ਹੋਇਆ ਸਾਡੇ ਸਕੂਲ ਆਏ, ਪਰ ਉਹ ਆਪਣੀ ਇਹੋ ਜਿਹੀ ਪਹਿਚਾਣ ਬਣਾ ਚੁੱਕਿਆ ਕਿ ਸਾਰੇ ਉਹੀ ਉਹਨੂੰ ਜਾਣਦੇ ਆ ਕਿ ਇਹ ਲੜਕਾ ਸਾਡੇ ਸਕੂਲ ਦਾ ਅਤੇ ਨਾਲੇ ਸਾਡੇ ਸਕੂਲ ਵਿੱਚ ਰੈਪ ਕਰਦਾ। ਹਰ ਕੋਈ ਚਾਹੁੰਦਾ ਕਿ ਇਹਦੇ ਮੂੰਹੋਂ ਕੁਛ ਨਾ ਕੁਛ ਵਰਡਸ ਆਪਾਂ ਸੁਣੀਏ ਰੈਪ ਦੇ। ਅਤੇ ਇਹ ਰੈਪ ਵੀ ਬਹੁਤ ਅੱਛਾ ਕਰਦਾ ਅਤੇ ਨਾਲੇ ਸਾਡੇ ਸਕੂਲ ਵਿੱਚ ਵੀ ਆਡੀਸ਼ਨ ਹੋਏ ਕਿਸਮੇ ਕਿਤਨਾ ਐਦਮ, ਤੋ ਇਹਨੇ ਬਹੁਤ ਵਧੀਆ ਪਰਫੋਰਮੈਂਸ ਦਿੱਤੀ ਸੀ ਤੋ ਕਿੰਨੇ ਰੋਣ ਪੁਆ ਕਰਕੇ ਇਹ ਪਹੁੰਚ ਗਿਆ ਹੁਣ ਗ੍ਰੈਂਡ ਫਿਨਾਲੇ 'ਚ ਪਹੁੰਚ ਗਿਆ। ਤੋ ਮੈਂ ਇਹੀ ਚਾਹਾਂਗਾ ਕਿ ਇਹ ਸਾਡਾ ਨਾਮ ਰੋਸ਼ਨ ਕਰੇ ਗ੍ਰੈਂਡ ਫਿਨਾਲੇ ਜਿੱਤ ਕੇ, ਨਾਲੇ ਆਪਣੇ ਪੇਰੈਂਟਸ ਦਾ, ਆਪਣੇ ਡਿਸਟ੍ਰਿਕਟ ਦਾ, ਆਪਣੇ ਸ਼ਹਿਰ ਦਾ, ਸਕੂਲ ਦਾ ਨਾਮ ਰੋਸ਼ਨ ਕਰੇ। ਥੈਂਕ ਯੂ। ਕਿਸਮੇ ਕਿਤਨਾ ਐਦਮ ਤੋਂ ਆਉਣ ਤੋਂ ਪਹਿਲਾਂ ਮੈਨੂੰ ਮੇਰੇ ਫੈਮਿਲੀ ਮੈਂਬਰ ਜਾਣਦੇ ਸੀ, ਮੇਰੇ ਫਰੈਂਡ ਜਾਣਦੇ ਤੇ ਸੀ ਅਤੇ ਜਿੰਨੇ ਆਲ ਰਿਲੇਟਿਵਸ ਜਾਣਦੇ ਸੀ, ਅਤੇ ਹੁਣ ਮੈਂ ਫਾਈਨਲ ਤੱਕ ਪਹੁੰਚ ਚੁੱਕਾ ਅਤੇ ਹੁਣ ਮੈਨੂੰ ਬਾਹਰਲੇ ਲੋਕ ਵੀ ਜਾਣ ਚੁੱਕੇ ਆ ਜਿਨ੍ਹਾਂ ਨੂੰ ਮੈਂ ਨਹੀਂ ਜਾਣਦਾ। ਥੈਂਕ ਯੂ ਫੋਰ KKHD। ਕਿਸਮੇ ਕਿਤਨਾ ਐ ਦਮ।